बिस्मिल्लाहिर्रहमानिर्रहीम, अस्सलाम वालेकुम। कैसे हैं मेरे बहन भाई? उम्मीद करती हैं कि मेरे बहन भाई सब खुश होंगे, आबाद होंगे। अल्लाह ताला मेरे बहन भाई ने खुश रखे, आबाद रखे। इसी पहली शुरुआत नाल अज दे व्लॉग दा करती हां आगाज। जिन्हें मेरे बहन भाई ने नहीं माफी चैनल सबसक्राइब नहीं किया तो प्लीज़ सबसक्राइब कर लो, बैल का बटन प्रेस कर लो ताकि आने वाली वीडियो बर वक्त मेरे बहन भाई तक पहुँच रहे। अच्छा जी, अज्ज का व्लॉग किस तरह का? बहुत प्यारा मौसम और बारिश हो रही है, बहुत ज़्यादा बारिश हो रही है। शुक्र अल्हम्दुलिल्लाह, अल्लाह सोने ने अपनी रहमत की है, बहुत प्यारी बारिश हो रही है। दिल के बुलबुले वाली देर साजे मेरे भैन भाई, मौसम बहुत अच्छा वा। चाची सास का सामने बरनला भी चौंता पिया नज़र आ रहा है। बस ना बुलबुले वाली बारिश हो रही है, अपने भैन भाई शेयर कर दी है। तो बस सुते पे पैर पैर आराम कर पे सके, तो जो बारिश आ गई है यकदम आंधी आई, आंधी तो बाद बारिश आ गई है। माशाल्लाह बहुत प्यारा मौसम हो गया, शुक्र अल्हम्दुलिल्लाह। अल्लाह पर ताला अल्लाह पर उसकी जात का बहुत प्यारा मुझी पे आनिया बेटी भी ना आके दी है। मैं भी समान समेट दी, समूट दी, सारी भेजी गई है। मैं भी कपड़े चेंज करके दी है, सारे कपड़े मेरे भी भेज गए। बच्चे भी शेर बेटे भी कपड़े चेंज करा के दी हैं, आनिया बेटी ने भी खुद भी चेंज करके दी, समान वगैरह समेट दी, समूट दी, सारी मैं भी भेज गई। इन्नी तेज़ बारिश आई, जमशेद बेटा भी चेंज करके दे आ जाओ। जमशेद अली सलाम करो, अस्सलाम वालेकुम। जमशेद बेटा भी चेंज करके दे, माशाल्लाह सारे भेज गए। बहुत प्यारी रहमत अल्लाह ने की, बहुत प्यारी, बहुत तेज़ बारिश आई है। बाकी मेरे भैन भाई वीडियो के नाल जुड़े रहिए, वीडियो फुल वाच करिए, वीडियो के बाकी जो भी सीन हो गए अपने प्यारे प्यारे भैन भाइयों शेयर करते रहें। की वजह बाहर ठंडा मौसम होया, नेरी तो सड़े सुते पै तमाशे ला गई, तो चाची हो नाली कड़न दे क्योंकि पानी लोग के देखो तो किन्ना लोग गए। माशाला बहुत प्यारा मौसम होया, गायन तंदर बन मजे तो ना मजे ना खड़ी हुई, तो माशाला देखो किन्ने बारह शान रही चाची भी कंबल रहा। माशाला देखो क्या मैं बादशाह बादशाह देखो परनाले तो रंग सारे बच्चे नहाते छाती बैठे। माशाल्लाह देखो किस तरह कितनी तेज बारिश आती, माशाल्लाह देखो इन्नी तेज है बंदा डर जाता, माशाल्लाह इन्नी तेज बारिश आती, इन्नी तेज बारिश अंदर जाती, तो इतने भी पानी बहुत ज्यादा खड़ा हो गया। मम्मा ने खोलिया देखो क्या माशाल्लाह मम्मा भेज गई सी कपड़े, बहुत बारिश आई है तो परनाले चौन दे। माशाल्लाह अल्लाह ताला ने अपनी रहमत की, बहुत प्यारा मौसम हो गया साडा गाँव का माहौल। तो सामिया सामिया सर्दी लगती बेटे, सर्दी लगती है सामिया, इधर देखो इन्नी ज़्यादा बारिश आई, अजे भी आ रही। मेरे कपड़े सारे भिज गए सी, मैं दोबारा चेंज कर खेती हूँ तो अजे भी आ रही बारिश, अजे भी बहुत ज़्यादा बारिश आ रही। बारिश बहुत ज़्यादा आई है, वो जा रहा पानी कितना इधरों साढ़े घर का सारा आ रहा, इधरों गली का पानी आ रहा। तो मैं बैल भी भेजता पाया, फिर भी मैं चलो थोड़ा जहा अपने भैन भाइयों ने शेयर करा। मेरे सोने अल्लाह ने अपनी रहमत की, शकुफा
सुनाया गया जिनको देखो ਬਾਰਿਸ਼ ਆ ਰਹੀ ਹੈ। ਚਾਚੀ ਸੱਸ ਕਬਰ ਨਾਰਾ ਇੰਦਾ ਚੋਣ ਦਿਆ ਵਾ ਜਿਵੇਂ ਟੂਵਲ ਚੱਲਦਾ ਹੁੰਦਾ। ਬਹੁਤ ਜ਼ਿਆਦਾ ਬਾਰਿਸ਼ ਆਈ, ਮਾਸ਼ਾਅੱਲਾ ਅੱਲਾਹ ਤਾਲਾ ਨੇ ਆਪਣੀ ਰਹਿਮਤ ਕੀਤੀ ਹੈ। ਅਤੇ ਬਹੁਤ ਇੰਨੀ ਤੇਜ਼ ਆਈ ਨਾ, ਪਤਾ ਨਹੀਂ ਕਿੰਨੀ ਜ਼ਿਆਦਾ ਤੇਜ਼ੀ ਨਾਲ ਆਈ। ਅਤੇ ਸਾਮੀਆਂ ਬੇਟੀ ਨੂੰ ਪਾਲਾ ਲੱਗਣ ਦਿਆ, ਸਾਮੀਆਂ ਕੰਬੀ ਜਾਂਦੀ, ਮੇਰੀ ਲਾਡੋ ਨੂੰ ਪਾਲਾ ਲੱਗਦਾ। ਅਤੇ ਮੈਂ ਬਾਹਰ ਗਈ ਸੀ ਵਲਾਕ ਬਣਾਉਣ, ਅਤੇ ਉੱਤੇ ਉੱਪਰ ਕੰਨੀਆਂ ਪੈਂਦੀਆਂ ਮੋਬਾਇਲ ਦੇ, ਜਿਵੇਂ ਮੋਬਾਇਲ 'ਤੇ ਕੰਨੀਆਂ ਪੈਂਦੀਆਂ ਮੋਬਾਇਲ ਬੰਦ ਹੋ ਜਾਂਦਾ। ਅਤੇ ਬਾਹਰ ਸੀਨ ਬਹੁਤ ਪਿਆਰਾ ਬਣਿਆ ਪਿਆ। ਹਾਂਜੀ ਆਹ ਦੇਖੋ, ਆਹ ਦੇਖੋ ਕਿੰਨੀ ਜ਼ਿਆਦਾ ਬਾਰਿਸ਼ ਆਈ, ਬਾਹਰ ਕੰਨੀਆਂ ਪੈਂਦੀਆਂ ਅਤੇ ਬੰਦ ਹੋ ਜਾਂਦਾ ਮੋਬਾਇਲ। ਚਲੋ ਬੇਟਾ ਦੇਖ ਲੈ, ਮਾਸ਼ਾਅੱਲਾ ਇੰਨੀ ਤੇਜ਼, ਪੂਰਾ ਅੱਧਾ ਘੰਟਾ ਬਾਰਿਸ਼ ਆਈ ਮਾਸ਼ਾਅੱਲਾ। ਹੁਣ ਦੇਖੋ ਕਿੰਨਾ ਪਿਆਰਾ ਮਾਸ਼ਾਅੱਲਾ, ਕਿੰਨਾ ਖੂਬਸੂਰਤ ਨਜ਼ਾਰਾ। ਦੇਖੋ ਬੱਦਲ ਕਾਲੇ ਸ਼ਾਵਾ, ਤੇ ਦੇਖੋ ਧੁੱਪ ਕਿਵੇਂ ਚਮਕਦੀ ਪਈ ਸਾਰੇ ਮਾਸ਼ਾਅੱਲਾ ਕਾ ਸਾਰਾ ਕਿੰਨਾ ਚਮਕਦਾ ਪਿਆ। ਤੇ ਮੰਮਾ ਮਾਸ਼ਾਅੱਲਾ ਹਵਾ ਇੰਨਾ ਚੱਲਣ ਦੇ ਸੀ, ਮੰਮਾ ਪੂਰੀ ਡੱਬੀ ਬਾਲੀ। ਹੁਣ ਬੱਲੀ ਦੇਖੋ ਕਿੰਨਾ ਪਿਆਰਾ ਸੂਰਜ ਨਜ਼ਾਰਾ, ਮੈਂ ਆਪਣੇ ਬਾਲ ਮੈਂ ਇੱਧਰੋਂ ਸ਼ੇਅਰ ਕਰਾਉਂਦੀ ਹਾਂ। ਮਾਸ਼ਾਅੱਲਾ ਦੇਖੋ ਕਿਵੇਂ ਚਮਕਦਾ ਪਿਆ ਸੂਰਜ ਮਾਸ਼ਾਅੱਲਾ। ਸਾਹਮਣੇ ਬੈਠਾ ਹਮਜ਼ਾਲੀ ਦੇ ਬੈਠਾ ਹੈ, ਦੇਖੋ ਮਾਸ਼ਾਅੱਲਾ ਕਿੰਨਾ ਪਿਆਰਾ ਲੱਗਣ ਦਾ ਤੇਰਾ, ਮੈਨੂੰ ਤਾਂ ਬਹੁਤ ਪਿਆਰਾ ਲੱਗਾ। ਮੈਂ ਕਿਹਾ ਮੈਂ ਆਪਣੇ ਭੈਣ ਭਾਈ ਨੂੰ ਸ਼ੇਅਰ ਕਰਦੀ, ਦੇਖੋ ਕਿੰਨਾ ਪਿਆਰਾ, ਦੇਖੋ ਸੂਰਜ ਮਾਸ਼ਾਅੱਲਾ ਕਿੰਨਾ ਜ਼ਿਆਦਾ ਚਮਕਦਾ ਪਿਆ, ਹਵਾ ਠੰਡੀ ਲੱਗਣ ਦੀ। ਦੇਖੋ ਬੱਚੇ ਗਰਾਊਂਡ ਵਿੱਚ ਕਿੰਨੇ ਖੇਲਣ ਦੇ, ਆਪਣੇ ਭੈਣ ਭਾਈ ਨੂੰ ਜ਼ੂਮ ਕੈਮਰਾ ਕਰਕੇ ਦਿਖਾਉਂਦੇ। ਦੇਖੋ ਕਿਵੇਂ ਬਾਰਿਸ਼ ਪਈ, ਕਿੰਨਾ ਪਾਣੀ ਖੜਾ ਪਿਆ, ਅਤੇ ਉੱਧਰ ਵੀ ਖੜਾ ਹੋਇਆ ਗਰਾਊਂਡ ਭਰਿਆ ਪਿਆ, ਅਤੇ ਬੱਚੇ ਵਿੱਚ ਨਹਾਉਂਦੇ। ਦੇਖੋ ਮਾਸ਼ਾਅੱਲਾ ਕਿੰਨੇ ਖੇਲਣ ਦੇ, ਅਤੇ ਮਸਜਿਦ ਵਿੱਚ ਵੀ ਨਮਾਜ਼ ਹੀ ਆਏ ਮਾਤਾ ਜੀ, ਦੇਖੋ ਕਿੰਨਾ ਪਿਆਰਾ। ਅਤੇ ਦੇਖੋ ਕਿਵੇਂ ਧੁੱਪ ਚਮਕਦੀ ਪਈ ਦੇਖ ਸਕਦੇ। ਅਤੇ ਮਾਸ਼ਾਅੱਲਾ ਮੰਮਾ ਨੇ ਪੂਰੀ ਡੱਬੀ ਖਤਮ ਕਰ ਲਈ, ਅਤੇ ਦੂਸਰੀ ਹੋ ਲੈਂਦੇ ਮੈਨੂੰ ਬਹੁਤ ਖੁਸ਼ੀ ਆਉਂਦੀ ਮਾਸ਼ਾਅੱਲਾ ਕਿੰਨਾ ਪਿਆਰਾ, ਮੈਨੂੰ ਦੇਖਣ ਮਾਸ਼ਾਅੱਲਾ ਕਿ ਵੇਖੋ ਕਿੰਨਾ ਪਿਆਰਾ ਨਜ਼ਾਰਾ ਲੱਗਣ ਦਿਆ ਸੂਰਜ ਦਾ ਮਾਸ਼ਾਅੱਲਾ।
ਮਜੇ ਅਦਰਕ ਲਸਣ ਦਾ ਬੇ ਸਾਰਾ ਡੁੱਲ ਗਿਆ। ਮਜੇ ਸੂਰਜ ਦੇ ਸਫਲ ਰੋਸਵਾਵਾਂ ਤੇਰੇ ਮੂੰਹ ਤੇ ਪੈਂਦੇ ਆ, ਸੂਰਜ ਕਿਰਨਾਂ ਤੁਹਾਡੇ ਮੂੰਹ ਤੇ ਪੈਂਦੇ, ਮੈਂ ਦੇਖੋ ਅੱਗ ਕਿਵੇਂ ਮਸਤੀ ਕਰਦੀ। ਹਾਂਜੀ ਮਾਸ਼ਾਅੱਲਾਹ ਲੱਗੇ ਸਾਚਾ ਸਵੇਰੇ, ਮਾਸ਼ਾਅੱਲਾਹ ਤੇਰੇ ਆ ਲੱਗ ਗਏ ਚਾਵਲ ਬਣਾਉਣੀ। ਬੱਚੇ ਕਹਿੰਦੇ ਮੰਮਾ ਸਾਨੂੰ ਚਾਵਲ ਹੀ ਬਣਾ ਦਿਓ, ਚਾਵਲ ਵੀ ਅੱਜ ਮੈਂ ਲੈ ਕੇ ਆਈ ਕਿਲੋ ਚਾਵਲ, ਲੈ ਕੇ ਆਈ ਕਿਲੋ 2 ਕਿਲੋ ਚੀਨੀ ਤੇ ਅੱਧਾ ਅੱਧਾ ਕਿਲੋ ਮਸਰ, ਮਾਸ਼ ਦਾਲ, ਮੂੰਗੀ ਦਾ ਦੂਸਰੀ ਚਨੇ ਲੈ ਕੇ ਆਈ ਸਾਬਤ। ਇਹ 2-3 ਚੀਜ਼ਾਂ ਖਤਮ ਹੋਈਆਂ ਸੀ। ਬਿਸਮਿਲ੍ਲਾਹ ਰਹਿਮਾਨ ਰਹੀਮ, ਟਮਾਟਰ ਐਡ ਕਰ ਦਿੰਦੀ, ਅਦਰਕ ਲਸਣ ਦਾ ਪੇਸਟ ਤੇ ਚਾਵਲ। ਮੈਂ ਆਖਿਆ ਦੂਸਰੇ ਸੋਕੇ ਲਾਉਂਦੇ ਸੀ, ਫਿਰ ਬੇਟੀ ਕਹਿੰਦੀ ਮੰਮਾ ਚਾਵਲ ਵੀ ਲੈ ਲਓ। ਬਸ ਮੈਂ ਕਿਲੋ ਲੈ ਆਈ ਹਾਂ, ਮੈਂ ਆਖਿਆ ਬੱਚਿਆਂ ਨੂੰ ਕਿਤੇ ਖਾ ਕੇ ਦੇਣੇ ਪੈ ਜਾਂਦੇ, ਉਹੀ ਅੱਜ ਵਾਰੀ ਆ ਗਈ ਬਣਾਉਣ ਦੀ। ਮੌਸਮ ਅੱਛਾ ਹੋ ਗਿਆ ਵਾ ਤੇ ਕਹਿੰਦੇ ਮੰਮਾ ਚਾਵਲ ਬਣਾ ਦੇ, ਰੋਟੀ ਬਣਾਉਂਗੇ ਜਾਂ ਸਾਲਨ ਬਣਾਉਂਗੇ, ਮੌਸਮ ਹੁੰਦਾ ਨਾ। ਹਾਂਜੀ ਬੇਟੇ, ਅੱਛਾ ਮੈਂ ਦੇਖ ਦਿੰਦੀ, ਕਿਲੋ ਚਾਵਲ ਲੈ ਆਈ ਹਾਂ ਬੱਚਿਆਂ ਨੂੰ ਬਣਾ ਕੇ ਦਿੰਦੀ ਹਾਂ। ਅਤੇ ਸਵੇਰਾ ਬੈਠ ਗਈ ਆ ਮੋਹਰੇ ਬੰਦ ਕਰਨ, ਕਿਉਂਕਿ ਬਾਰਿਸ਼ ਹਵਾ ਵਾਹ ਬਹੁਤ ਹੁੰਦੀ ਇੱਧਰੋਂ, ਅਤੇ ਕਹਿੰਦੀ ਮੰਮਾ ਮੈਂ ਬੰਦ ਕਰ ਦਿੰਦੀ ਹਵਾ ਨਾ ਆਵੇ, ਅੱਗ ਨਹੀਂ ਚਲੀ, ਅੱਗ ਨੇ ਬਹੁਤ ਤੰਗ ਕੀਤਾ। ਇੱਕ ਡੱਬਾ ਆਹ ਜਿਹੜਾ ਡੋਲਣੀ ਆ ਕਿੰਨੀ ਕੁ ਛੋਟੀ, ਡੇਢ ਨਾਲੋਂ ਘੱਟ ਹੀ ਹੋਇਆ। ਚਾਵਲ ਬਣਾਉਣੀ ਨਾਲ ਨਾਲ ਆਪਣੇ ਘਰ ਭਾਈਆਂ ਦੇ ਨਾਲ ਸ਼ੇਅਰ ਕਰਦੀ, ਬਾਕੀ ਵੀਡੀਓ ਦਾ ਜਿਹੜਾ ਵੀ ਸੀਨ ਹੋਇਆ ਆਪਣੇ ਪਿਆਰੇ ਭੈਣ ਭਾਈਆਂ ਨਾਲ ਸ਼ੇਅਰ ਕਰਦੀ। ਬਹੁਤ ਬੌਖੀ ਚਲੀ ਹੈ ਕਿਉਂਕਿ ਮੈਂ ਚੁੱਲ੍ਹਾ ਅੱਜ ਇੱਧਰਲੀ ਸਾਈਡ 'ਤੇ ਰੱਖਿਆ, ਆਪਣੀ ਸਾਈਡ 'ਤੇ ਇੱਧਰ, ਅਤੇ ਉੱਧਰ ਨਹੀਂ ਰੱਖਿਆ ਉਹ ਚੁੱਲ੍ਹਾ, ਵੈਸੇ ਬਾਰਿਸ਼ ਨਾਲ ਵੀ ਭਿੱਜ ਗਿਆ ਸੀ, ਅਤੇ ਮੈਂ ਇੱਧਰ ਰੱਖਿਆ ਲੋਹੇ ਵਾਲਾ ਚੁੱਲ੍ਹਾ। ਸਾਮੀਆਂ ਬੇਟੀ ਆਪਣੀ ਸਾਈਕਲੀ 'ਤੇ ਝੂਟੇ ਲੈ ਰਹੀ ਹੈ, ਨਾਲ ਮੇਰਾ ਆਇਆ ਭਤੀਜਾ ਯਾਨੀ ਕਿ ਜੇਠ ਦਾ ਪੋਤਾ, ਅਤੇ ਵੀ ਖੇਡਣ ਦਿਆ ਸਾਮੀਆਂ ਆਦਿ ਉੱਧਰੋਂ ਝਾੜੂ ਲਗਾਉਣ ਦੇ ਚੁੱਲ੍ਹੇ ਵਾਲੀ ਸਾਈਡ ਤੋਂ, ਅਤੇ ਬਾਕੀ ਚਾਵਲ ਵੀ ਮੈਂ ਬਹੁਤ ਔਖੇ ਬਣਾਏ ਆ ਕਿਉਂਕਿ ਹਵਾ ਬਹੁਤ ਔਖੀ, ਅੱਗ ਬਹੁਤ ਔਖੀ। ਇੰਨਾ ਠੰਡਾ ਮੌਸਮ, ਹਵਾ ਚੱਲਣ ਦੀ ਦੇਖੋ, ਕਮੀਲਾ ਕਮੀਲਾ ਦੱਸ ਕਰਦੇ ਨੇ ਜੀ।
ਸੋਹਣੇ ਗਰਾਊਂਡ 'ਚ ਬਾਹਰ ਅੱਛਾ ਹੈ, ਠੰਡਾ ਮੌਸਮ ਹੋਇਆ ਸੀ ਅਤੇ ਸਾਰੇ ਖੇਡਣ ਦੇ ਅਤੇ ਮੰਮਾ ਵੀ ਬਣਾ ਰਹੇ ਆ। ਮੈਂ ਪਾ ਤੇ ਚਾਹ ਮੇਰੇ ਭਾਈ ਤਾਏ ਦੇ ਬੇਟੇ ਦਾ ਬੇਟਾ ਅਤੇ ਸਾਮੀਆਂ ਅਤੇ ਹੁੰਦਾ ਖੇਡਦੇ ਆ। ਦਰਖਤ ਵੀ ਸਾਰੇ ਮਾਸ਼ਾਅੱਲਾ ਹਰੇ ਹੋਏ। ਦੇਖ ਸਕਦੇ ਹੋ ਸਾਹਮਣੇ ਇੰਜ ਲੱਗ ਰਿਹਾ ਜਿਵੇਂ ਉਹ ਨਹੀਂ ਹੁੰਦਾ ਨਹਿਰ ਦਾ ਪਾਣੀ, ਦੇਖੋ ਮਸਜਿਦ ਦੇ ਸਾਹਮਣੇ। ਪਰ ਜਦੋਂ ਵੀ ਬਾਰਿਸ਼ ਆਵੇ ਚਾਵਲ ਮਾਸ਼ਾਅੱਲਾ ਮੇਰੇ ਤਿਆਰ ਹੋ ਗਏ, ਦਮ ਪੁੱਟ ਕੇ ਖਾਂਦੀ ਆਪਣੇ ਭੈਣ ਭਾਈਆਂ ਨੂੰ। ਮਾਸ਼ਾਅੱਲਾ ਬਹੁਤ ਪਿਆਰੇ ਚਾਵਲ ਬਣੇ, ਖਿਲੇ ਖਿਲੇ ਬੱਚਿਆਂ ਵਾਸਤੇ ਬਣਾਏ ਆ, ਕਿਲੋ ਬਣਾਏ ਆ, ਬਸ ਬੱਚਿਆਂ ਵਾਸਤੇ। ਮੈਂ ਆਪਣੇ ਵਾਸਤੇ ਫਿਰ ਨਾ ਬਣਾਉਂਗੀ ਚਾਵਲ, ਮੈਂ ਟਾਈਮ ਨਾਲ ਤਿਆਰ ਕਰ ਲਏ। ਮੈਂ ਤਾਂ ਮੌਸਮ ਤਾਂ ਕੀ ਪਤਾ ਹੁੰਦਾ ਫਿਰ ਖਰਾਬ ਹੋ ਜਾਵੇ, ਅਤੇ ਬਾਕੀ ਮੌਸਮ ਬਹੁਤ ਅੱਛਾ ਹੋ ਗਿਆ ਮਾਸ਼ਾਅੱਲਾ ਅੱਜ ਦੀ ਆਸਰ ਮਗਰ ਦਾ ਦਰਮਿਆਨ ਆ। ਅਤੇ ਬਾਕੀ ਚਾਵਲ ਫਿਰ ਹੋ ਗਏ ਤਿਆਰ, ਚਾਵਲ ਮੇਰੇ ਹੋ ਗਏ ਤਿਆਰ, ਅਤੇ ਵੀਡੀਓ ਦਾ ਐਂਡ ਇੱਥੇ ਕਰਦੀ ਹਾਂ ਸਾਡੀ ਅੱਜ ਦੀ ਵੀਡੀਓ। ਅਗਰ ਮੇਰੇ ਭੈਣ ਭਾਈਆਂ ਨੂੰ ਪਸੰਦ ਆਵੇ ਲਾਈਕ ਔਰ ਸ਼ੇਅਰ ਕਰਿਓ, ਦੁਆਵਾਂ 'ਚ ਆਪਣੀ ਭੈਣ ਨੂੰ ਯਾਦ ਰੱਖਿਓ, ਮੇਰੀਆਂ ਦੁਆ ਮੇਰੇ ਭੈਣ ਭਾਈਆਂ ਦੇ ਨਾਲ ਆ। ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਡਬਲ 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 ਡਬਲ।